تو اللہ تعالیٰ دے نبی نے ہوں جہنمی دیا شکل بیان کی وہ میں جناب نو سنا دیا پریشان بیٹھے ہونا بھی چاہیے ہونا بھی چاہیے ہونا بھی چاہیے کیونکہ آ مال کا ہر انسان نو پتہ ہوتا ہے قسم خدا جیڑی دنیا نے ککھ بھی نہیں ککھ بھی نہیں اتنے اولاد بے وفا ہے بیوی بے وفا ہے رشتے دار بے وفا ہے کنا اسی جان مریا دے قبر تے جانے او محرم دا محرم محرم تازہ فوت ہویا تے 8-10 دن جاواں گے یا جمعہ تے پھر او پورا سال محرم او وی وقت ملا تے جانا نہ تے کون وفادار ہے تو اللہ دا دین نبی دا قران اس قران نال یار الہ شدی نہ قدم خدا دی اولاد تے قبر تو باہر ہٹ آوے گی نا باپ قبر تو باہر ہٹ کے آ جائے گا دفن کر دیتے لیکن اللہ دا کلام قبر دے وچ وی جائے حضرت زید حضور دے صحابی ہیں مثال ہو گئے یار وہ بھی تے عظیم انسان سن انہاں دے کوئی 20 ہاتھ نہیں سن انہاں دے 10 دل نہیں سن دل بھی ایک سی ہاتھ بھی دو سن پیر بھی دو سن ساڈے برابر انہاں دے اعضاء سن تعداد دے لحاظ نال لیکن انہاں دے اعضاء رب دی تابعداری دے اندر ساڈے اعضاء رب دی مخالفت دے اندر نے خیر حضرت زید دا مثال ہو صحابی دا سوچیا تو فلم والا جڑا ساڈا دوران ہے نا فلم موبائل ویکھن دا کچھ نہ کچھ کام کر کے قران پاک دی تلاوت موبائل جڑا ہے اے ساڈا ہو سکدا اے او ساڈا اخرت دا نقصان کر ایں دے تو وقت بچا کے کدی اللہ دا کلام دے حضرت زید دا وصال ہو گیا رسول اللہ دے صحابی صحابہ جا دفن کیتا ایک صحابی دی نا تھیلی چھوٹی کپڑے دی جے اندر سونے دے دینار سن او وچ رہ گئے قبر جو کھود دے رہے یاد نہ رہا قبر بند کیتی واپس پلٹ رہے یاد آیا او ہو سیابا میں تے وچ دینار بھول گیا تھیلی میری وچ رہ گئی انہاں کے خون کڈ لینے واپس گئے اٹ ہٹائی نہ جدوں قبر دے اندر نگاہ ماری حضور دے صحابی حضرت زید جی نے ہن ہن تازہ دفن کر کے دے سن او اٹھ کے بہ کے نا اللہ دا کلام پڑھدا پڑھدا سبحان اللہ حیران ہو گئے قبر دے اندر اللہ دا کلام سبحان اللہ بند کیتی واپس آ بیچار کہندی گھر والے نو پوچھنے حضرت زید پاک دی نو بھئی اے عمل کی کردا یہ تو کام کیڑا سونا واپس آ دروازہ کھٹکھٹایا آواز دتی بی بی سانو زید پاک دے عمل دے بارے دسو کام کی کردا او دی نیکی کیڑی اگو بی بی جواب دتا اچھا تانو علم ہو گیا تسی ویکھ لیا قبر اچ قران پڑھدا پیا سبحان اللہ گھر والے نو پتہ سی قران پڑھدا پیا جی او بی بی عمل کی کردا بی بی دسیا صحابہ حضرت زید نا سارا دن اللہ دا قران ہائے سارا دن اللہ دا قران جنہ غذا اللہ دا ذکر بن جائے رب دا قران بن جائے اون پھر ثواب دیتے ہو ہاں جی ثواب دیتے ہو تا اللہ دے ولی لوگ سارے رات جاگ کے گزار دین دین انہاں نوں سکون ملدا رب دی یاد ہے الا بذکر اللہ تطمئن القلوب اللہ فرمایا میرے ذکر وچ سکون ہے دلاں دا چین ہے ہوں بھی پریشان ہوئے نا بندہ دنیا دے جناب تھپڑا تو تے تھکیڑے تو بہ جائے تھک جائے نا امید ہو جائے پریشان ہو جائے اللہ دا ذکر کرے انہوں سکون قلبی نصیب ہو حضرت زید دے عمل سی سارا دن اللہ دا کلام پڑھنا تے دعا منگنی آئے اللہ میں جدو قبر اچ مر کے جاواں نا تے مینوں قبر اچ بھی قرآن نصیب کرے اللہ تعالیٰ انہاں دی قرآن دی برکت نال قبر دے اندر بھی قرآن نصیب کر سانوں بھی وقت دینا چاہیے اللہ کے کلام کی خاطر قبر سونی کرنی تے آخرت سونی کرنی تے پھر وقت اللہ دے قرآن نو دینا پڑے خیر اللہ دے نبی فرمایا میں تھوڑی گل کر کے تقریر اختتام کر رہا تے جڑا جہنم جائے گا نا کافر مشرک ہندو سکھ قادیانی مرزائی بدھ مت جتنے بھی اسلام کو باہر مذہب ہیں جدو جہنم جان گے نا انہاں دی شکل اللہ تعالی بگاڑ کے سٹے جہنم دے اندر انج نہیں جان کے جویں اپ ہون میں فلم اچ پیا پپو تے سونا تے ہیرو تے انج نہیں ہون آ انہاں دے وال کٹے ہون جناب انہاں دی داڑھا کٹی ہون جی داڑھی تے مچھاں تے جناب
ਪੈਂਟਾਂ ਤੇ ਇਸ ਤਰ੍ਹਾਂ ਨਹੀਂ ਹੋਣਗੇ ਅੱਲਾਹ ਤਾਲਾ ਉਹਨਾਂ ਦੀ ਸ਼ਕਲ ਵਿਗਾੜ ਕੇ ਸੱਟੇਗਾ ਜਹੰਮ ਦੇ ਅੰਦਰ ਸਜ਼ਾ ਦੇਣੀ ਅੱਲਾਹ ਦੇ ਨਬੀ ਫਰਮਾਇਆ ਜਹੰਮੀ ਸ਼ਖਸ ਜਿਹੜਾ ਹੋਣਾ ਨਾ ਉਹਦਾ ਹਿੱਕ ਜਿਹੜੀ ਹਨ ਉਹ ਹਿੱਕ ਹੈ ਨਾ ਉਹ ਉਹਦ ਪਹਾੜ ਜਿਤਨੀ ਲੰਬੀ ਹੋਣੀ ਹੈ ਤੇ ਚੌੜੀ ਬਜ਼ੁਰਗਾਂ ਦੀ ਮਸਾਫਤ ਦੱਸੀ ਹੈ ਬਈ 15 ਤੋਂ 16 ਕਿਲੋਮੀਟਰ ਲੰਬਾ ਹੈ ਉਹਦ ਪਹਾੜ ਕਿਤਨੇ ਕਿਲੋਮੀਟਰ ਹੁਣ ਇਹ ਹਿੱਕ ਹਣ ਹੋ ਸੀ ਜਾਨਵੀ ਦੀ ਉਹਦੇ ਜੁੱਸੇ ਦਾ ਹਿਸਾਬ ਨਾ ਹੋਵੇ ਉਹ ਬਲਾਂ ਕੇ ਨਾ ਵੱਡਾ ਹੋਵੇ ਇਹ ਹਿੱਕ ਉਹਦੀ ਹਣ ਹੋਏ ਹਿੱਕ ਫਿਰ ਨਾਲ ਵਾਲੀ ਹੁਣ ਫਿਰ 16 ਉੱਤੇ ਤੇ 16 ਥੱਲੇ 32 ਇਹ ਉਹਦੇ ਦੰਦਾਂ ਦੀ ਕੈਫੀਅਤ ਜਬੜੇ ਦੀ ਅੱਲਾਹ ਦੇ ਨਬੀ ਬਿਆਨ ਫਰਮਾ ਉਹਦ ਪਹਾੜ ਦੇ ਬਰਾਬਰ ਉਹਦੀ ਇੱਕ ਹਣ ਹੋਣੀ ਜਾਨਵੀ ਰੱਬ ਆਪਣੇ ਦੁਸ਼ਮਣ ਨੂੰ ਹੀ ਸਜ਼ਾ ਦੇ ਕਾਫਰ ਮੁਨਾਫਿਕ ਮੁਸ਼ਰਕ ਨੂੰ ਇੰਜ ਸਜ਼ਾ ਰੱਖਦਾ ਉਹਦੀ ਜ਼ੁਬਾਨ ਅੱਲਾਹ ਦੇ ਨਬੀ ਫਰਮਾਇਆ ਮੂੰਹ ਵਿੱਚੋਂ ਨਿਕਲ ਕੇ ਨਾ ਬਾਹਰ ਜ਼ਮੀਨ ਤੇ ਤਰੇ ਫਰਸਖ ਬੜੀ ਲੰਬੀ ਯਾਨੀ ਤਕਰੀਬਨ 6 ਮੀਲ ਤੱਕ ਲੰਬੀ ਹੋਣੀ ਉਹਦੀ ਤੇ ਪਈ ਹੋਣੀ ਹੈ ਜਨਾਬ ਉਹ ਥੱਲੇ ਜ਼ਮੀਨ ਤੇ ਜਹੰਮੀ ਉਹਨੂੰ ਰੋਂਦਾ ਨਾ ਜਹੰਮੀ ਉਹਨੂੰ ਪੀਸਣ ਕੇ ਉਹਦੀ ਔਰ ਉਹਦੇ ਕੰਧਿਆਂ ਦੀ ਜਿਹੜੀ ਇਹ ਵੀ 6 ਮੀਲ ਚੁੜਾਈ ਹੋਣੀ ਔਰ ਜਹੰਮ ਦੇ ਅੰਦਰ ਅੱਲਾਹ ਤਾਲਾ ਉਹਨੂੰ ਸੱਟੇਗਾ ਨਾ ਖੁੱਲਣ ਹਾਲਾਂਕਿ ਬੜੀ ਵੱਡੀ ਹੈ ਜਹੰਮ ਅੱਲਾਹ ਤਾਲਾ ਨੂੰ ਖੁੱਲਾ ਨਹੀਂ ਸੱਟੇਗਾ ਸਜ਼ਾ ਦੇਣ ਵਾਸਤੇ ਨਾ ਜਿਵੇਂ ਆਪਾਂ ਕਿਲ ਠੋਕਨੇ ਆ ਦੀਵਾਰ ਦੇ ਅੰਦਰ ਇੰਜ ਠੋਕ ਕੇ ਸੱਟੇਗਾ ਵਿੱਚ ਸੱਟੇਗਾ ਜਹੰਮ ਦੇ ਅੰਦਰ ਕਹਿੰਦੀ ਭੀੜ ਕਰਕੇ ਹੋਣੀ ਔਰ ਉਸ ਕੈਫੀਅਤ ਕੀ ਹੋਣੀ ਹੈ ਸੱਟਣ ਦੀ ਅੱਲਾਹ ਦੇ ਨਬੀ ਫਰਮਾਇਆ ਬਈ ਜਹੰਮੀ ਦੇ ਜਿਹੜੇ ਪੈਰ ਹਨ ਨਾ ਇਹ ਮੱਥੇ ਦੇ ਵਾਲਾਂ ਨਾਲ ਹੈ ਪੈਰ ਇਵੇਂ ਸਾਹਮਣੇ ਚੁੱਕ ਕੇ ਨਾ ਮੱਥੇ ਦੇ ਵਾਲਾਂ ਨਾਲ ਬੰਨ ਕੇ ਪੈਰਾਂ ਨੂੰ ਯਾਨੀ ਹੁਣ ਪੈਰ ਜਦੋਂ ਮੱਥੇ ਨਾਲ ਬੰਨੇ ਜਾਵਣ ਤੇ ਕੀ ਕੈਫੀਅਤ ਇਸ ਹਾਲਤ ਵਿੱਚ ਅੱਲਾਹ ਤਾਲਾ ਦੇ ਅੰਦਰ ਫਰਿਆਦ ਕਰਨਗੇ ਕਿ ਮਾਲਕ ਪਾਣੀ ਅੱਲਾਹ ਤਾਲਾ ਫਰਮਾਏਗਾ ਵਾਦੀ ਹਮੀਮ ਵਿੱਚ ਜਾਓ ਫਰਿਸ਼ਤਿਓ ਪਾਣੀ ਲਿਆਓ ਅੱਗ ਦੇ ਬਰਤਨ ਹੋਣਗੇ ਤੇ ਖੌਲ ਦਾ ਪਾਣੀ ਹੋਏਗਾ ਅੱਲਾਹ ਹਮੀਮ ਫਰਮਾਇਆ ਖੌਲ ਦਾ ਪਾਣੀ ਕੁਰਾਨ ਹੈ ਹਮੀਮ ਅੱਜ ਉਹਨਾਂ ਦੇ ਮੂੰਹ ਦੇ ਕਰੀਬ ਹੀ ਹੋਣਾ ਸਿਰਫ ਉਹਨਾਂ ਪੀਤਾ ਨਹੀਂ ਉਸ ਦੀ ਹਰਾਰਤ ਤਪਸ਼ ਦੀ ਵਜ੍ਹਾ ਨਾਲ ਉਹਨਾਂ ਦਾ ਚਿਹਰਾ ਜੁਲਸ ਜਾਏਗਾ ਪਿਘਲ ਜਾਏਗਾ ਉਹਨਾਂ ਦੀ ਖੋਪੜੀ ਪਿਘਲ ਕੇ ਉਹ ਵਾਲ ਬਰਤਨ ਦੇ ਵਿੱਚ ਆ ਜਾਣਗੇ ਬਰਤਨ ਵੀ ਅੱਗ ਦਾ ਲੇਕਿਨ ਉਹਨਾਂ ਨੂੰ ਪਿਆਸ ਦਾ ਗਲਬਾ ਹੋਣਾ ਪੀਣਗੇ ਪਾਣੀ ਅੱਲਾਹ ਦਾ ਕੁਰਾਨ ਫਰਮਾਉਂਦਾ ਹੈ ਉਹਨਾਂ ਦੀ ਅੰਦਰ ਆਂਦਰਾ ਕੱਟ ਦੇਗਾ ਮੇਦਾ ਕੱਟ ਦੇਗਾ ਪਖਾਨਾ ਦੇ ਰਾਤ ਖਾਰਜ ਹੋ ਜਾਏ ਖਾਣਾ ਮੰਗਣਗੇ ਅੱਲਾਹ ਫਰਮਾਏਗਾ ਜ਼ਕੂਮ ਦਾ ਦਰਖਤ ਲਾਇਓ ਕੁਰਾਨ ਜ਼ਿਕਰ ਕੀਤਾ ਜ਼ਕੂਮ ਦਾ ਦਰਖਤ ਲਾਇਓ ਉਹ ਵੀ ਅੱਗ ਦਾ ਖਵਾਉਣਗੇ ਅੜ ਜਾਏਗਾ ਜੀ ਅੰਗਾਰਾ ਤੇ ਫਸ ਜਾਂਦਾ ਅੱਗ ਅੱਗ ਖਾਣੀ ਪੈਣੀ ਕਾਫਰਾਂ ਨੂੰ ਹੁਣ ਮੁਰਗੇ ਚਰਗੇ ਪਤਾ ਨਹੀਂ ਕੀ ਖਾਂਦੇ ਤੇ ਆਪਾਂ ਹੈਰਾਨ ਹੈ ਯਾਰ ਖਾ ਗਏ ਅੰਗਰੇ ਉਹ ਬਈ ਖਾਵਣ ਅੱਗਾ ਤੇ ਅੱਗ ਮੂਮਿਨ ਦੇ ਵਾਸਤੇ ਅੱਲਾਹ ਦਾ ਇਨਾਮ ਹੈ ਹੁਣ ਯਾਰ ਜਿਸ ਬੰਦੇ ਨੂੰ ਇਸ ਦੁਨੀਆ 'ਚ ਆਖੋ ਬਈ 100 ਸਾਲ 1000 ਸਾਲ ਤੂੰ ਜ਼ਿੰਦਾ ਵੀ ਰਹੋ ਤੇ ਪੂਰੀ ਦੁਨੀਆ ਸਾਰੀ ਤੇਰੀ ਤੇ ਜਹੰਮ ਵਿੱਚ ਇੱਕ ਲੰਮਾ ਵਾਸਤੇ ਤੈਨੂੰ ਅੱਗ ਖਾਉਣੀ ਪਾਉਣੀ ਹੈ ਉਹ ਨਹੀਂ ਖਾ ਸਕਦਾ ਅੱਗ ਖਾਣੀ ਬਰਦਾਸ਼ਤ ਹੀ ਨਹੀਂ ਤੂੰ ਅੱਲਾਹ ਤਾਲਾ ਖਵਾਏਗਾ ਫਿਰ ਵੱਡਾ ਅਜ਼ਾਬ ਸੁਣ ਕਿ ਉੱਥੇ ਮੌਤ ਕੋਈ ਨਹੀਂ ਮਰਨਾ ਨਹੀਂ ਉਹਨਾਂ ਬਸ ਤੂੰ ਗਏ ਗਏ ਫਿਰ ਮੌਤ ਹੈ ਹੀ ਨਹੀਂ ਅਜ਼ਾਬ ਤੂੰ ਅਜ਼ਾਬ ਅਜ਼ਾਬ ਤੂੰ ਅਜ਼ਾਬ ਅਜ਼ਾਬ ਤੂੰ ਅਜ਼ਾਬ ਅੱਲਾਹ ਦੇ ਨਬੀ ਫਰਮਾਇਆ ਆਖਰੀ ਗੱਲ ਅੱਲਾਹ ਦੇ ਨਬੀ ਫਰਮਾਇਆ ਜਿਹੜਾ ਜਹੰਮੀ ਨੂੰ ਸਭ ਤੋਂ ਹਲਕਾ ਛੋਟਾ ਅਜ਼ਾਬ ਦਿੱਤਾ ਜਾਣਾ ਛੋਟਾ ਬਿਲਕੁਲ ਹਲਕਾ ਉਹਨੂੰ ਅੱਗ ਦੀਆਂ ਜੁੱਤੀਆਂ ਪਵਾਈਆਂ ਬਸ ਔਰ ਉਹਨਾਂ ਦੀ ਵਜ੍ਹਾ ਨਾਲ ਉਹ ਤਪਿਸ਼ ਦੇ ਉਹਦਾ ਦਿਮਾਗ ਅੰਦਰ ਖੌਲ ਸੀ ਔਰ ਉਹ ਜੀ ਜੀ ਇਹ ਜਾਗ ਸੀ ਕਿ ਸਭ ਤੋਂ ਵੱਡਾ ਅਜ਼ਾਬ ਮੇਰੇ ਤੇ ਹੋ ਰਿਹਾ ਹੈ ਅੱਲਾਹ ਦੇ ਨਬੀ ਫਰਮਾਇਆ ਹਾਲਾਂਕਿ ਸਭ ਤੋਂ ਹਲਕਾ ਅਜ਼ਾਬ ਉਹਨਾਂ ਹੋ ਰਿਹਾ ਮੇਰਾ ਭਾਈ ਆ ਸਾਡਾ ਹੱਕ ਬਣਦਾ ਮੁਸਲਮਾਨਾਂ ਦਾ ਅਸਾਂ ਜਹੰਮ ਤੋਂ ਪਨਾਹ ਮੰਗੀਏ ਜਿਵੇਂ ਅੱਲਾਹ ਦੇ ਨਬੀ ਫਰਮਾਇਆ ਔਰ ਰੱਬ ਤੋਂ ਅਸਾਂ ਜੰਨਤ ਤਲਬ ਕਰੀਏ ਰੱਬਾਨਾ ਆਤੀਨਾ ਫਿ ਦੁਨੀਆ ਹਸਨਾ ਵਾ ਫਿ ਲਾਖਿਰਾ ਹਸਨਾ ਵਾ ਕਿਨਾ ਅਜ਼ਾਬ ਅੱਲਾਹ ਅਸਾਂ ਅੱਲਾਹ ਤੋਂ ਜੰਨਤ ਤਲਬ ਕਰੀ ਜੰਨਤ ਦੀ ਹੁਬ ਸੀਨੇ ਚ ਰੱਖੀ ਜਹੰਮ ਤੋਂ ਪਨਾਹ ਮੰਗੀ ਔਰ ਆਮਾਲ ਸਾਲਿਆ ਕਰੀਏ ਫਰਜ਼ ਨਮਾਜ਼ ਨਾ ਛੱਡੀਏ ਨਮਾਜ਼ ਦੀ ਆਦਤ ਬਣਾ ਲਓ ਨਾ ਛੁੱਟੇ ਨਮਾਜ਼ ਜਿਵੇਂ ਗੁਨਾਹ ਨੇ ਨਾ ਛੁੱਟਦਾ ਬੰਦਾ ਝੂਠ ਬੋਲਦਾ ਆਦਤ ਬਣ ਜਾਂਦੀ ਕਿਸੇ ਦੀ ਗਿਬਤ ਕਰਦਾ ਆਦਤ ਬਣ ਜਾਂਦੀ ਚੁਗਲਖੋਰੀ ਕਰਦਾ ਐਵੇਂ ਮਜ਼ਾਕ ਚ ਮੈਂ ਗੱਲ ਆਹ ਫਲਾਣਿਆ ਤੂੰ ਗਾਲ ਕੱਢ ਦੇਊਂਗਾ ਮਜ਼ਾਕ ਮਜ਼ਾਕ ਦੀਆਂ ਬਹਿਣਾ ਦਾ ਤਾਂ ਨਹੀਂ ਨਾ ਕਸੂਰ ਉਹਨਾਂ ਨੂੰ ਵਿੱਚ ਗੱਲ ਇਹ ਆਦਤ ਬਣ ਗਈ ਹੈ ਨਾ ਜਿਨ੍ਹਾਂ ਦੀ ਆਦਤ ਨਮਾਜ਼ ਦੀ ਬਣ ਗਈ ਹੈ ਇਹ ਝੂਠ ਤੋਂ ਬਗੈਰ ਨਹੀਂ ਰਹਿ ਸਕਦੇ ਤੇ ਜਿਨ੍ਹਾਂ ਨੂੰ ਨਮਾਜ਼ ਦੀ ਆਦਤ ਹੈ
ਉਹ ਵੀ ਨਮਾਜ਼ ਦੇ ਬਗੈਰ ਨਹੀਂ ਰਹਿ ਸਕਦੇ ਭਾਵੇਂ ਮੀਂਹ ਆਵੇ ਜਾਂ ਸਰਦੀ ਹੋਵੇ ਪਾਣੀ ਬਰਫ਼ ਪਿਆ ਹੋਵੇ ਫਿਰ ਵੀ ਉਹਨਾਂ ਨੂੰ ਵਜ਼ੂ ਕਰਕੇ ਨਮਾਜ਼ ਪੜ੍ਹਨ ਆਦਤ ਕਿਉਂ ਬਣ ਗਈ ਜਿਨ੍ਹਾਂ ਦੀ ਆਦਤ ਝੂਠ ਹੈ ਉਹ ਝੂਠ ਬੋਲਣ 'ਚ ਨਹੀਂ ਸ਼ਰਮਾਉਂਦੇ ਤੇ ਜਿਨ੍ਹਾਂ ਦੀ ਆਦਤ ਨਮਾਜ਼ ਹੈ ਉਹ ਨਮਾਜ਼ ਪੜ੍ਹਿਆ ਨਹੀਂ ਸ਼ਰਮਾਉਂਦੇ ਅਮਾਲ ਸਾਲਿਆ ਕਰ ਜਿੰਨਾ ਹੋ ਸਕੇ ਨਮਾਜ਼ ਅੱਲਾ ਦੇ ਕਲਾਮ ਦੀ ਤਿਲਾਵਤ ਆਪਣੀ ਜ਼ਬਾਨ ਨੂੰ ਡੱਕ ਹਰ ਉਸ ਫਜ਼ੂਲ ਬੋਲ ਤੂੰ ਕਿ ਜਿਹਦਾ ਅੱਗੇ ਤੈਨੂੰ ਖਮਿਆਜ਼ਾ ਚੁੱਕਣਾ ਪਵੇ ਅਜ਼ਾਬ ਆਉਣਾ ਪਵੇ ਚੁਗਲ ਖੋਰੀ ਕਰਦੇ ਆ ਗੀਬਤ ਕਰਦੇ ਆ ਝੂਠ ਬੋਲਦੇ ਆ ਬਹੁਤਾਨ ਬੋਲਦੇ ਆ ਇਹਨੂੰ ਡੱਕ ਹੋਰ ਇਸੇ ਜ਼ਬਾਨ ਆਖਰਤ ਵਿੱਚ ਬੰਦੇ ਨੂੰ ਬਰਬਾਦ ਕਰ ਦੇ ਤੋ ਦੁਆ ਹੈ ਪਰਵਰਦਿਗਾਰ ਆਲਮ ਜੱਲਾ ਜਲਾਲਹੂ ਅਸਾਂ ਮੁਸਲਮਾਨਾਂ ਨੂੰ ਆਪਣੀ ਰਹਿਮਤ ਨਾਲ ਜੰਨਤ ਅਤਾ ਕਰੇ ਔਰ ਜਹੰਨਮ ਦੇ ਅਜ਼ਾਬ ਤੋਂ ਬਚਾਏ ਸਾਨੂੰ ਆਮਾਲ ਸਾਲਿਆ ਦੀ ਤੌਫੀਕ ਦੇਵੇ ਕਿ ਜਿਨ੍ਹਾਂ ਅਮਲਾਂ ਔਰ ਆਮਾਲ ਦੀ ਵਜ੍ਹਾ ਨਾਲ ਸਾਨੂੰ ਅੱਲਾ ਜੰਨਤ ਦੇਣੀ ਉਹ ਆਮਾਲ ਕਰਨ ਦੀ ਰੱਬ ਸੋਹਣਾ ਸਾਨੂੰ ਤੌਫੀਕ ਆਮੀਨ ਆਮੀਨ ਵਮਾ ਅਲੈਯਾ